ਸਤਿ ਸ਼੍ਰੀ ਅਕਾਲ ਸਟੂਡੈਂਟ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ ਰਿਸਰਚਰ ਅੱਡਾ। ਸਾਡਾ ਅੱਜ ਦਾ ਟੌਪਿਕ ਹੈ ਵਾਟ ਇਜ਼ ਕੰਪਿਊਟਰ। ਕੰਪਿਊਟਰ ਪੜ੍ਹਨ ਤੋਂ ਪਹਿਲਾਂ ਇਹਨਾਂ ਦਾ ਆਪਾਂ ਕੁਝ ਬੈਕਗਰਾਉਂਡ ਚੈੱਕ ਕਰ ਲੈਂਦੇ ਹਾਂ। ਫੁੱਲ ਫਾਰਮ ਆਫ ਕੰਪਿਊਟਰ ਸੀ ਕਾਮਨ ਆਪਰੇਟਿੰਗ ਮਸ਼ੀਨ ਪਾਰਟਿਕੂਲਰਲੀ ਯੂਜ਼ ਫॉर ਟੀਚਿੰਗ ਐਜੂਕੇਸ਼ਨ ਐਂਡ ਰਿਸਰਚ। ਫਿਰ ਕੁਐਸਚਨ ਆ ਜਾਂਦਾ ਹੈ ਫਾਦਰ ਆਫ ਕੰਪਿਊਟਰ ਕੌਣ ਸੀਗੇ? ਚਾਰਲਸ ਬੈਬੇਜ। ਕਦੋਂ ਕੰਪਿਊਟਰ ਇਨਵੈਂਟ ਕੀਤਾ ਇਹਨਾਂ ਨੇ? 1822 ਦੇ ਅੰਦਰ। ਫਸਟ ਵਰਲਡ ਕੰਪਿਊਟਰ ਇਨ ਵਰਲਡ ਨਾ, ਪਹਿਲਾ ਵਰਲਡ ਦਾ ਕੰਪਿਊਟਰ ਕੋਈ ਸੀ? ਉਹਦਾ ਨਾਮ ਸੀਗਾ ENIAC। ਫੁੱਲ ਫਾਰਮ ਹੈ ਇਲੈਕਟ੍ਰੋਨਿਕ ਨੂਮੈਰੀਕਲ ਇੰਟੀਗ੍ਰੇਟਰ ਐਂਡ ਕੰਪਿਊਟਰ। ਕਦੋਂ ਡਿਵੈਲਪ ਹੋਇਆ ਇਹ? 1945 ਦੇ ਅੰਦਰ। ਫਸਟ ਕੰਪਿਊਟਰ ਇਨ ਇੰਡੀਆ। ਪਹਿਲਾਂ ਆਪਾਂ ਗੱਲ ਕੀਤੀ ਸੀ ਵਰਲਡ ਦੀ, ਹੁਣ ਗੱਲ ਕਰਾਂਗੇ ਇੰਡੀਆ 'ਚ। ਇੰਡੀਆ 'ਚ ਪਹਿਲਾ ਕੰਪਿਊਟਰ ਦਾ ਨਾਮ ਸੀਗਾ TIFRAC। ਫੁੱਲ ਫਾਰਮ ਸੀਗੀ ਟਾਟਾ ਇੰਸਟੀਚਿਊਟ ਆਫ ਫੰਡਾਮੈਂਟਲ ਰਿਸਰਚ ਆਟੋਮੈਟਿਕ ਕੈਲਕੂਲੇਟਰ। ਕਦੋਂ ਬਣਾਇਆ? 1969 ਦੇ ਅੰਦਰ। ਹੁਣ ਗੱਲ ਕਰਦੇ ਹਾਂ ਇੰਟਰੋਡਕਸ਼ਨ ਆਫ ਕੰਪਿਊਟਰ। The term computer is derived from the Latin word computere। ਕੰਪਿਊਟਰ ਦਾ ਮਤਲਬ ਕੈਲਕੂਲੇਟ ਕਰਨ ਵਾਸਤੇ ਕੰਪਿਊਟਰ ਕਹਿੰਦੇ ਆ ਨਾ। ਕੰਪਿਊਟਰ ਕਹਿੰਦੇ ਲੇਟਿਨ ਭਾਸ਼ਾ 'ਚ, ਉਹਦਾ ਮਤਲਬ ਸੀਗਾ ਕੈਲਕੂਲੇਟ। The computer is an electronic device that takes input from the user and process these data under the control of set of instructions called program and give the result as output ਹੈ ਨਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਾਰ-ਵਾਰ ਸੁਣਦੇ ਕਿ ਇਲੈਕਟ੍ਰੋਨਿਕ ਡਿਵਾਈਸ ਕਿਉਂ ਹੈ? ਕਿਉਂਕਿ ਇਹ ਏਸੀ ਕਰੰਟ ਤੇ ਕੰਮ ਕਰਦੀ ਹੈ। ਜਿਹੜੀਆਂ ਚੀਜ਼ਾਂ ਏਸੀ ਕਰੰਟ ਤੇ ਕੰਮ ਕਰਦੀਆਂ ਉਹ ਇਲੈਕਟ੍ਰੋਨਿਕ ਹੁੰਦੀਆਂ, ਜਿਹੜੀਆਂ ਡਾਇਰੈਕਟ ਕਰੰਟ ਤੇ ਕੰਮ ਕਰਦੀਆਂ ਉਹ ਇਲੈਕਟ੍ਰੀਕਲ। ਠੀਕ ਹੈ ਜੀ। ਇਹਦਾ ਕੰਮ ਕੀ ਹੈ? ਸਭ ਤੋਂ ਪਹਿਲਾਂ ਇਹਨੂੰ ਆਪਾਂ ਇਨਪੁਟ ਦਿੰਦੇ ਹਾਂ। ਐਗਜ਼ਾਮਪਲ ਇਹਨੇ ਇਨਪੁਟ ਦੇ ਦਿੱਤੀ ਸੀ 1+1। ਇਹ ਕੀ ਹੈ? ਇਨਪੁਟ ਹੈ। ਫਿਰ ਸੈਕਿੰਡ ਪ੍ਰੋਸੈਸਿੰਗ ਹੋਣ ਲੱਗ ਪੈਂਦੀ ਹੈ ਨਾ। ਪ੍ਰੋਸੈਸ ਕੀ ਕਰਦਾ? ਉਹਨੂੰ ਸਮ ਕਰ ਦਿੰਦਾ 2। ਫਿਰ ਉਸ ਤੋਂ ਬਾਅਦ ਕੀ ਕਰਦਾ? ਆਊਟਪੁੱਟ 'ਚ ਆਪਾਂ ਨੂੰ ਰਿਜ਼ਲਟ ਦਿੰਦਾ 2। ਠੀਕ ਹੈ ਜੀ। ਸਭ ਤੋਂ ਪਹਿਲਾਂ ਇਨਪੁਟ, ਫਿਰ ਉੱਤੇ ਪ੍ਰੋਸੈਸਿੰਗ ਹੁੰਦੀ ਹੈ, ਫਿਰ ਆਊਟਪੁੱਟ ਹੁੰਦੀ ਹੈ। ਹੁਣ ਆਪਾਂ ਦੇਖਦੇ ਕਿ ਇਨਪੁੱਟ ਕੀ ਡਿਵਾਈਸਿਸ ਕਿਹੜੀਆਂ ਤੇ ਆਊਟਪੁੱਟ ਡਿਵਾਈਸਿਸ ਕਿਹੜੀਆਂ। ਇਨਪੁੱਟ ਡਿਵਾਈਸਿਸ ਆਫ ਕੰਪਿਊਟਰ। ਸਭ ਤੋਂ ਪਹਿਲੇ ਇਨਪੁੱਟ ਡਿਵਾਈਸ ਕੀਬੋਰਡ। ਠੀਕ ਹੈ ਜੀ। ਕੀਬੋਰਡ ਕਿੱਦਾਂ? ਕਿ ਜਦੋਂ ਕੋਈ ਆਪਾਂ ਲੈਟਰ ਵਗੈਰਾ, ਕੋਈ ਵਰਡ, ਕੋਈ ਨੂਮੈਰਿਕ ਹੈ ਨਾ ਉਹ ਦੇਣਾ ਕੰਪਿਊਟਰ ਨੂੰ, ਆਪਾਂ ਕੀਬੋਰਡ ਥਰੂ ਦੱਸਦੇ ਹਾਂ ਨਾ। ਸੈਕਿੰਡ ਮਾਊਸ ਹੈ। ਮਾਊਸ ਨਾਲ ਵੀ ਆਪਾਂ ਕੰਪਿਊਟਰ ਨੂੰ ਇਨਪੁਟ ਦਿੰਦੇ ਹਾਂ। ਕੋਈ ਪੁਆਇੰਟਿੰਗ ਡਿਵਾਈਸ ਹੈ। ਕਈ ਵਾਰੀ ਯੈਸ ਨੋ ਦੇ ਆਪਸ਼ਨ ਆ ਜਾਂਦੇ, ਜਿੱਦਾਂ ਪੇਪਰ ਦੇਣ ਜਾਂਦੇ OMR ਹੈ ਨਾ, ਚਾਰ ਉਹ 'ਚ ਡੋਟ ਬਣੇ ਹੁੰਦੇ, ਉਹ 'ਚ ਆਪਾਂ ਇੱਕ ਟਿਕ ਕਰਨਾ ਹੁੰਦਾ, ਉਹ ਕੀ ਇਨਪੁੱਟ ਹੈਗੀ। ਸੈਕਿੰਡ ਸਾਡਾ ਸਹੀ ਹੈ, ਮਾਊਸ ਨਾਲ ਉਹਨੂੰ ਟਿਕ ਕਰਤਾ। ਫਿਰ ਸਕੈਨਰ ਆ ਜਾਂਦਾ ਵਾ। ਸਕੈਨਰ ਵੀ ਕੀ ਹੈ? ਇਨਪੁੱਟ ਡਿਵਾਈਸ ਹੈ। ਕਿੱਦਾਂ ਕਿ ਸਕੈਨ ਡਾਕੂਮੈਂਟ, ਜਿਵੇਂ ਆਪਣੀ ਕੋਈ ਫੋਟੋ ਹੈ, ਕੋਈ ਪਿਕਚਰ, ਇਹਨੂੰ ਆਪਾਂ ਕੰਪਿਊਟਰ 'ਚ ਭੇਜਣਾ ਕਿਵੇਂ? ਸਕੈਨਰ 'ਚ ਸਕੈਨ ਕਰਕੇ ਕੰਪਿਊਟਰ ਨੂੰ ਸੈਂਡ ਕਰਦਾ, ਮਤਲਬ ਕੰਪਿਊਟਰ ਨੂੰ ਇਨਪੁੱਟ ਡਿਵਾਈਸ ਇਨਪੁੱਟ ਚਲੀ ਗਈ। ਫਿਰ ਲਾਈਟ ਪੈਨ ਆ ਗਿਆ। ਲਾਈਟ ਪੈਨ ਵੀ ਕੀ ਹੈ? ਇਨਪੁੱਟ ਡਿਵਾਈਸ ਹੈ। ਇਹਨਾਂ ਕੀ ਹੈ? ਗ੍ਰਾਫਿਕਸ ਡਿਜ਼ਾਈਨਰ ਜਿਹੜੇ ਹਨ ਉਹ ਕੀ ਹੈ, ਜਾਂ ਟੈਕਸਟ ਮੈਸੇजेस ਹੈ, ਉਹ ਕੀ ਹੈ? ਲਾਈਟ ਪੈਨ ਦੇ ਥਰੂ ਭੇਜ ਦਿੰਦੇ ਆ। VCR ਬਾਰਕੋਡ ਰੀਡਰ। ਦਿਸ ਇਜ਼ ਐਨ ਇਨਪੁੱਟ ਡਿਵਾਈਸ ਡੈਟ ਇਜ਼ ਕਿ ਇਹਦੇ ਵਿੱਚ ਕੀ ਹੈ? ਬਾਰਕੋਡ ਰੀਡਰ ਹੈ। ਜਿਵੇਂ ਆਪਾਂ ਸ਼ਾਪਿੰਗ ਮਾਲ ਤੇ ਜਾਂਦੇ ਆ ਨਾ, ਉਹ ਕੀ ਇੱਕ ਬਾਰਕੋਡ ਰੀਡਰ ਨਾਲ ਬਾਰ ਸਕੈਨ ਕਰ ਲੈਣ, ਜਿਹੜਾ ਇੱਦਾਂ ਲਾਈਨਾਂ ਜਿਹੀਆਂ ਮਾਰ ਕੇ ਬਣਿਆ ਹੁੰਦਾ ਨਾ, ਜਦੋਂ ਆਪਾਂ ਕੋਈ ਵੀ ਚੀਜ਼ ਲੈਣ ਜਾਂਦੇ ਆ ਉਹ ਕੀ ਸਕੈਨ ਕਰਦੇ ਆ। ਉਹਨਾਂ ਨੂੰ ਹਰ ਚੀਜ਼ ਦਾ ਰੇਟ ਦੇਖਣ ਦੀ ਲੋੜ ਨਹੀਂ ਪੈਂਦੀ, ਉਹ ਸਿਰਫ ਸਕੈਨ ਕਰਦੇ ਆ। ਰੇਟ ਆ ਜਾਂਦਾ 90 ਰੁਪਏ, 20 ਰੁਪਏ, ਇੱਦਾਂ ਕੀ ਸਕੈਨ ਕਰਦੇ ਰਹਿੰਦੇ। ਸੋ ਇਨਪੁੱਟ ਜਾਈ ਜਾਂਦੀ ਹੈ। ਫਿਰ ਆਪਣਾ ਮਾਈਕ੍ਰੋਫੋਨ ਵੀ ਇਨਪੁੱਟ ਡਿਵਾਈਸ ਹੈ। ਜਿਹਨੇ ਡਿਵੈਲਪ ਕੀਤੀ ਸੀ? ਇਮਲੀ ਬਰੈਨਲੀਅਨ। ਠੀਕ ਹੈ ਜੀ। ਬਰਲਿਨਰ ਨੇ ਕੀਤੀ ਸੀਗੀ 1877 ਦੇ ਅੰਦਰ। ਮਾਈਕ੍ਰੋਫੋਨ ਕੀ ਹੈ? ਕਿ ਜਿੱਦਾਂ ਆਪਾਂ ਕੋਈ ਵਾਇਸ ਰਿਕਾਰਡ ਕਰਨੀ ਹੈ, ਕੰਪਿਊਟਰ ਨੂੰ ਸੈਂਡ ਕਰਨੀ, ਮਾਈਕ੍ਰੋਫੋਨ ਥਰੂ ਜਾਂਦੀ। ਫਿਰ ਜੋਇਸਟਿਕ ਹੈ। ਜੋਇਸਟਿਕ ਜਦੋਂ ਆਪਾਂ ਗੇਮਸ ਵਗੈਰਾ ਖੇਡਦੇ ਹਾਂ, ਉਹਦੀ ਇਨਪੁੱਟ ਦੇਣ ਵਾਸਤੇ ਜੋਇਸਟਿਕ ਯੂਜ਼ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਆਊਟਪੁੱਟ ਡਿਵਾਈਸਿਸ ਦੀ। ਆਊਟਪੁੱਟ ਡਿਵਾਈਸ ਹੈ ਮੋਨੀਟਰ। ਮੋਨੀਟਰ ਜਦੋਂ ਵੀ ਕੋਈ ਚੀਜ਼ ਉੱਥੇ ਪ੍ਰੋਸੈਸਿੰਗ ਯੂਨਿਟ ਤੋਂ ਬਾਅਦ ਆਪਾਂ ਗੱਲ ਕੀਤੀ ਸੀ, ਪਹਿਲਾਂ ਇਨਪੁੱਟ ਹੁੰਦੀ, ਫਿਰ ਪ੍ਰੋਸੈਸ ਹੁੰਦੀ, ਫਿਰ ਆਊਟਪੁੱਟ ਹੁੰਦਾ। ਉਹ ਮੋਨੀਟਰ ਤੇ ਦਿਖਾਉਂਦਾ 1+1 ਦਾ ਰਿਜ਼ਲਟ 2 ਹੈ ਨਾ। ਉਹ ਮੋਨੀਟਰ ਤੇ ਆਪਾਂ ਨੂੰ 2 ਦਿਖਾਉਂਦਾ, ਹੋ ਗਿਆ ਮੋਨੀਟਰ ਹੈ। ਫਿਰ ਪ੍ਰਿੰਟਰ ਹੈ। ਜਦੋਂ ਆਪਣੇ ਨੋਟਸ ਵਗੈਰਾ ਹੋ ਗਏ, ਕੋਈ ਆਪਣੀ ਫੋਟੋਗ੍ਰਾਫ ਹੋ ਗਈ, ਉਹ ਜਦੋਂ ਆਪਾਂ ਆਊਟਪੁੱਟ ਕਿਵੇਂ ਲੈਣੀ ਹੈ? ਪ੍ਰਿੰਟਰ ਥਰੂ ਲੈਣੀ ਹੈ। ਸਪੀਕਰ ਹੋ ਗਏ, ਸਪੀਕਰ ਕੋਈ ਸੌਂਗ ਵਗੈਰਾ ਸੁਣਦੇ ਆ ਆਪਾਂ, ਠੀਕ ਹੈ ਜੀ, ਉਹ ਕੀ ਸਪੀਕਰ ਥਰੂ ਆਊਟਪੁੱਟ ਆਉਂਦੀ ਹੈ।
ਟੱਚ ਸਕਰੀਨ ਜਦੋਂ ਆਪਾਂ ਕੋਈ ਏਟੀਐਮ ਤੇ ਜਾਂਦੇ ਆ, ਠੀਕ ਹੈ ਜੀ, ਜਾਂ ਕੋਈ ਅੱਜ ਕੱਲ੍ਹ ਲੈਪਟਾਪ ਆਉਂਦੇ ਆ ਟੱਚ ਸਕਰੀਨ ਵਾਲੇ, ਹੋ ਗਿਆ ਇਨਪੁਟ ਆਊਟਪੁੱਟ ਡਿਵਾਈਸਿਸ ਜਾਂ ਪ੍ਰੋਜੈਕਟਰ ਦੀ ਗੱਲ ਕਰਦੇ ਆ ਜਿੱਥੇ ਆਪਾਂ ਅੱਜ ਕੱਲ੍ਹ ਸਟੱਡੀ ਕਰਦੇ ਆ ਬੱਚੇ ਨਾ, ਪੀਪੀਟੀ ਵਗੈਰਾ ਚਲਾਉਂਦੇ ਆ, ਇਹ ਸਾਰਾ ਕੁਝ ਕਿਸੇ ਦਾ ਆਊਟਪੁੱਟ ਡਿਵਾਈਸਿਸ ਸੀਗੇ। ਹੁਣ ਗੱਲ ਕਰਦੇ ਹਾਂ ਇੰਪੋਰਟੈਂਸ ਆਫ ਕੰਪਿਊਟਰ ਦੀ। ਇੰਪੋਰਟੈਂਸ ਕਿੱਥੇ ਕਿੱਥੇ ਹੈ? ਹੋਮ, ਘਰੇ ਹੈ ਨਾ, ਘਰੇ ਆਪਾਂ ਕੋਈ ਵੀ ਕੰਮ ਕਰਨਾ, ਕੋਈ ਪੜ੍ਹਾਈ ਕਰਨੀ, ਕੋਈ ਹਿਸਾਬ ਕਿਤਾਬ ਕਰਨਾ, ਆਰਾਮ ਨਾਲ ਕੰਪਿਊਟਰ ਤੇ ਹੋ ਜਾਂਦਾ, ਕੋਈ ਨੋਟਸ ਪ੍ਰਿਪੇਅਰ ਕਰਨੇ ਆ ਕੁਝ। ਫਿਰ ਆ ਮੈਡੀਕਲ ਫੀਲਡ 'ਚ, ਜਦੋਂ ਵੀ ਆਪਾਂ ਕਿਤੇ ਹਸਪੀਟਲ ਵਗੈਰਾ ਜਾਂਦੇ ਹਾਂ ਉੱਥੇ ਵੀ ਕੰਪਿਊਟਰ ਦੀ ਇੰਪੋਰਟੈਂਸ ਹੈ ਨਾ, ਕੰਪਿਊਟਰ ਲੱਗਾ ਹੁੰਦਾ ਉਹ ਕੀ ਹੈ, ਡਾਟਾ ਐਂਟਰ ਕਰਦੇ ਕੰਪਿਊਟਰ ਦਾ ਨਾਮ ਵਗੈਰਾ, ਬਟ ਡਾਟਾ ਹਾਂ ਜਿਹੜਾ ਵੀ ਪੇਸ਼ੈਂਟ ਹੈ ਉਹਦਾ ਡਾਟਾ ਐਂਟਰ ਕਰ ਲੈਂਦੇ ਆ। ਫਿਰ ਐਕਸਰੇ ਵਗੈਰਾ ਉੱਥੇ ਕੰਪਿਊਟਰਾਈਜ਼ ਕੀਤੇ ਜਾਂਦੇ ਆ, ਕੋਈ ਐਮਆਰਆਈ ਵਗੈਰਾ ਸਾਰਾ ਕੁਝ ਕੀ ਹੈ ਮੈਡੀਕਲ ਫੀਲਡ ਵਿੱਚ ਇੰਪੋਰਟੈਂਟ। ਫਿਰ ਐਂਟਰਟੇਨਮੈਂਟ ਵਾਸਤੇ ਜਦੋਂ ਆਪਾਂ ਮੂਵੀ ਵਗੈਰਾ ਦੇਖਣੀ ਹੈ, ਕੋਈ ਗਾਣੇ ਸੁਣਨੇ ਹੈ, ਕੋਈ ਗੇਮ ਖੇਲਣੀ ਹੈ, ਉਹ ਕੀ ਐਂਟਰਟੇਨਮੈਂਟ ਵਾਸਤੇ ਵੀ ਜ਼ਰੂਰੀ ਹੈ। ਫਿਰ ਇੰਡਸਟਰੀਜ਼, ਇੰਡਸਟਰੀਜ਼ ਵੀ ਜ਼ਰੂਰੀ ਹੈ ਕਿਉਂਕਿ ਉਹਨਾਂ ਨੂੰ ਡੇਲੀ ਅਟੈਂਡੈਂਸ ਲਗਾਉਣੀ ਪੈਂਦੀ ਹੈ, ਕਿੰਨਾ ਸਮਾਨ ਆਇਆ ਕਿੰਨਾ ਗਿਆ ਸਾਰਾ ਉਹ ਕੀ ਹੈ ਕੰਪਿਊਟਰਾਈਜ਼ ਐਂਟਰੀਆਂ ਕਰਦੇ। ਫਿਰ ਐਜੂਕੇਸ਼ਨ 'ਚ, ਐਜੂਕੇਸ਼ਨ ਤਾਂ ਆਪਾਂ ਦੇਖਦੇ ਹੀ ਹਾਂ ਕਿ ਪੜ੍ਹਨ ਵਾਸਤੇ ਹੀ ਬਹੁਤ ਵਧੀਆ ਚੀਜ਼ ਹੈ। ਇਹ 'ਤੇ ਆਪਾਂ ਔਨਲਾਈਨ ਇਗਜ਼ਾਮ ਦੇ ਸਕਦੇ ਹਾਂ, ਔਨਲਾਈਨ ਕਲਾਸਿਸ ਲਗਾ ਸਕਦੇ ਹਾਂ, ਈ ਬੁੱਕਸ ਪੜ੍ਹ ਸਕਦੇ ਹਾਂ, ਔਨਲਾਈਨ ਕਲਾਸਿਸ ਟਿਊਸ਼ਨ ਲੈ ਸਕਦੇ ਨਾ। ਫਿਰ ਗੌਰਮੈਂਟ ਦੇ ਸੈਕਟਰ ਦੇ ਵਿੱਚ ਵੀ ਹੈ, ਗੌਰਮੈਂਟ ਸੈਕਟਰ ਮਤਲਬ ਬੈਂਕ 'ਚ ਜਾਂਦੇ ਹਾਂ ਉੱਥੇ ਵੀ ਕੰਪਿਊਟਰ ਹੈਗੇ ਆ ਹਿਸਾਬ ਕਿਤਾਬ ਕਰਨ ਨੂੰ, ਕੋਈ ਪੋਸਟ ਆਫਿਸ ਜਾਂਦੇ ਹਾਂ ਉੱਥੇ ਵੀ ਕੰਪਿਊਟਰ ਲੱਗੇ ਹੋਏ ਆ, ਠੀਕ ਹੈ ਜੀ, ਇਹ ਕਿਸੇ ਇੰਪੋਰਟੈਂਸ ਆਫ ਕੰਪਿਊਟਰ। ਹੁਣ ਗੱਲ ਕਰਦੇ ਨੀਡ, ਜ਼ਰੂਰਤ ਕੀ ਹੈ, ਨੀਡ ਆਫ ਕੰਪਿਊਟਰ। ਜ਼ਰੂਰਤ ਹੈ ਕਿ ਲਰਨਿੰਗ ਇੰਪਰੂਵਸ ਵਿਦ ਕੰਪਿਊਟਰ, ਕਿ ਕੰਪਿਊਟਰ ਦੇ ਨਾਲ ਲਰਨਿੰਗ ਇੰਪਰੂਵ ਹੋ ਜਾਂਦੀ ਹੈ। ਮੰਨ ਲਓ ਕਿ ਆਪਾਂ ਕਲਾਸ 'ਚ ਪੜ੍ਹ ਕੇ ਆਏ ਹਾਂ, ਟੀਚਰ ਨੇ ਆਪਾਂ ਨੂੰ ਜੋ ਪੜ੍ਹਾਤਾ ਉਹ ਕਲਾਸ ਤੱਕ ਹੀ ਸੀਮਿਤ ਸੀ ਨਾ, ਬਟ ਜਦੋਂ ਆਪਾਂ ਨੂੰ ਲੱਗਦਾ ਕਿ ਆਪਾਂ ਐਕਸਟਰਾ ਆਰਡੀਨਰੀ ਪੜ੍ਹਨਾ, ਫਿਰ ਆਪਾਂ ਲਰਨਿੰਗ ਜਿਹੜੀ ਉਹ ਇੰਪਰੂਵ ਕਰ ਸਕਦੇ ਹਾਂ। ਆਪਾਂ ਅਲੱਗ ਅਲੱਗ ਯੂਟਿਊਬ ਚੈਨਲ ਦੇਖਦੇ ਹਾਂ, ਅਲੱਗ ਅਲੱਗ ਲੋਕਾਂ ਨੂੰ ਫੋਲੋ ਕਰਦੇ ਹਾਂ, ਉਹਨਾਂ ਦੀ ਆਪਣੀ ਲਰਨਿੰਗ ਇੰਪਰੂਵ ਹੋ ਜਾਂਦੀ ਹੈ। ਸੈਕਿੰਡ ਹੈ ਵਿਦਾਊਟ ਕੰਪਿਊਟਰ ਦੇयर ਵੁੱਡ ਨੋ ਵੀ ਨੋ ਇੰਟਰਨੈਟ। ਸੈਕਿੰਡ ਹੈ ਕਿ ਜੇ ਕੰਪਿਊਟਰ ਹੀ ਨਹੀਂ ਹੋਣਗੇ ਤਾਂ ਇੰਟਰਨੈਟ ਆਪਾਂ ਕਿੱਥੇ ਚਲਾਵਾਂਗੇ ਨਾ। ਮੋਬਾਈਲ ਵੀ ਕੀ ਹੈ, ਇੱਕ ਛੋਟੀ ਫਾਰਮ ਹੈ ਕੰਪਿਊਟਰ ਦੀ, ਸਮਾਲ ਫਾਰਮ ਆਫ ਕੰਪਿਊਟਰ, ਇਹਨੂੰ ਵੀ ਸਮਾਲ ਫਾਰਮ ਆਫ ਕੰਪਿਊਟਰ ਹੈ। ਜੇ ਕੰਪਿਊਟਰ ਵਗੈਰਾ ਨਹੀਂ ਹੋਣਗੇ, ਮੋਬਾਈਲ ਵਗੈਰਾ ਨਹੀਂ ਹੋਣਗੇ ਤਾਂ ਇੰਟਰਨੈਟ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਕੰਪਿਊਟਰ ਟਰਾਂਸਫਾਰਮਡ ਹਾਊ ਵੀ ਕਮਿਊਨੀਕੇਟ, ਕੰਪਿਊਟਰ ਕੀ ਕਰਦੇ ਆ ਜਿਹੜੀ ਆਪਣੀ ਕਮਿਊਨੀਕੇਸ਼ਨ ਹੈ ਉਹਨੂੰ ਟਰਾਂਸਫਾਰਮਡ ਕਰਦਾ ਹੈ ਨਾ, ਜਿੱਦਾਂ ਕਿ ਵੀਡੀਓ ਕਾਲ ਕਰਦੇ ਆ, ਕਿਸੇ ਨੂੰ ਮੈਸੇਜ ਕਰਦੇ ਆ, ਕਿਸੇ ਨੂੰ ਈਮੇਲ ਕਰਦੇ ਆ, ਕਿਸੇ ਨੂੰ ਜੋ ਵੀ ਆਪਣੀ ਕਮਿਊਨੀਕੇਸ਼ਨ ਹੈ, ਜੋ ਵੀ ਆਪਾਂ ਭੇਜਣਾ ਚਾਹੁੰਦੇ ਹਾਂ ਆਪਾਂ ਕੰਪਿਊਟਰ ਆਰਾਮ ਨਾਲ ਬੈਠੇ ਬੈਠੇ ਭੇਜ ਸਕਦੇ ਹਾਂ। ਕੰਪਿਊਟਰ ਟਰਾਂਸਫਰ ਐਂਟਰਟੇਨਮੈਂਟ, ਨਾਲ ਦੀ ਨਾਲ ਕੀ ਇਹ ਐਂਟਰਟੇਨਮੈਂਟ ਵੀ ਟਰਾਂਸਫਰ ਕਰਦਾ ਵਾ। ਐਂਟਰਟੇਨਮੈਂਟ ਦੇ ਵਿੱਚ ਆ ਜਾਂਦਾ ਮਿਊਜ਼ਿਕ ਦੇਖ ਲੈਂਦੇ, ਮੂਵੀਜ਼ ਦੇਖ ਲਈਆਂ, ਵੀਡੀਓ ਗੇਮਸ, ਹੋਰ ਕਈ ਚੀਜ਼ਾਂ ਨਾ, ਨੈਟਫਲਿਕਸ ਵਗੈਰਾ ਚੱਲਦਾ ਅੱਜ ਕੱਲ੍ਹ। ਕੰਪਿਊਟਰ ਸਾਇੰਸ ਇਸੇ ਲੋਕ ਰੇਟਿੰਗ ਫੀਲਡ ਹੈ ਨਾ, ਕੰਪਿਊਟਰ ਸਾਇੰਸ ਦੀ ਗੱਲ ਕਰੀਏ ਕਿ ਇਹਦੇ ਵਿੱਚ ਕੀ ਬਹੁਤ ਜ਼ਿਆਦਾ ਕੈਰੀਅਰ ਓਪਰਚੁਨਿਟੀ ਹੈ, ਕਿਉਂਕਿ ਜਿੰਨੀ ਵੈਕੈਂਸੀਜ਼ ਹੁੰਦੀ ਹੈ ਨਾ, ਵੈਕੈਂਸੀ ਜੇ ਇੱਕ ਸ਼ਹਿਰ ਦੇ ਵਿੱਚ ਰੋਜ਼ ਦੀ 1000 ਵੈਕੈਂਸੀ ਨਿਕਲਦੀ ਹੈ, ਉਹ 1000 ਵੈਕੈਂਸੀ ਨਿਊਜ਼ਪੇਪਰ 'ਚ ਨਹੀਂ ਛਪ ਸਕਦੀ ਗੀ। ਨਿਊਜ਼ਪੇਪਰ ਸਿਰਫ 10 ਕੁ ਛਪਦੀਆਂ ਵਾ, ਬਾਕੀ ਆਪਾਂ ਨੂੰ ਉਹ ਕੰਪਿਊਟਰ 'ਤੇ ਈਜ਼ੀਲੀ ਲੱਭ ਮਿਲ ਜਾਂਦੀਆਂ। ਕੋਈ ਆਪਣਾ ਸਟੇਟਸ ਪਾ ਦਿੰਦਾ ਵਾ, ਕੋਈ ਫੇਸਬੁੱਕ 'ਤੇ ਪਾ ਦਿੰਦਾ ਨਾ, ਇੱਦਾਂ। ਕੰਪਿਊਟਰ ਕੈਨ ਸਪੀਡ ਅਪ ਦਾ ਵੈਕਸੀਨ, ਜਿਹੜੀ ਦਵਾਈਆਂ ਦੀ ਡਿਵੈਲਪਮੈਂਟ ਹੈ ਉਹ ਕੀ ਕੰਪਿਊਟਰ ਨੇ ਵਧਾ ਦਿੱਤੀ ਹੈ। ਕੰਪਿਊਟਰ ਹੈਲਪ ਅਸ ਐਕਸਪਲੋਰ ਸਪੇਸ, ਜਿਹੜੇ ਵੀ ਆਪਾਂ ਸਪੇਸ ਨੂੰ ਐਕਸਪਲੋਰ ਕਰਨ ਵਿੱਚ ਕੰਪਿਊਟਰ ਹੈਲਪ ਕਰਦੇ, ਜਿੱਦਾਂ ਕਿ ਕੋਈ ਸਟਾਰ ਦੀ ਖੋਜ ਹੋ ਗਈ, ਕੋਈ ਮੂਨ ਦੀ ਖੋਜ ਹੋ ਗਈ ਨਾ, ਉਹ ਅਲੱਗ ਅਲੱਗ ਜਿਹੜੇ ਰਿਸਰਚਿਸ ਆ ਉਹ ਕੰਪਿਊਟਰ ਥਰੂ ਹੋ ਰਹੀਆਂ ਵਾ। ਕੰਪਿਊਟਰ ਮੂਵ ਐਵਰੀ ਫੀਲਡ ਫੋਰਵਰਡ, ਕੰਪਿਊਟਰ ਨੇ ਹਰ ਜਿਹੜੀ ਫੀਲਡ ਸੀ ਉਹ ਫੋਰਵਰਡ ਕਰਤੀ, ਤੇਜ਼ ਕਰਤੀ ਹੈ। ਚਾਹੇ ਉਹ ਵੈਕਸੀਨ ਹੋਵੇ, ਚਾਹੇ ਐਂਟਰਟੇਨਮੈਂਟ ਹੋਵੇ, ਚਾਹੇ ਕੋਈ ਕੈਂਸਰ ਕਿਉਰ ਦੀ ਦਵਾਈ ਹੋਵੇ, ਜਾਂ ਸਪੇਸ ਦੀ ਗੱਲ ਕਰਦੇ ਹਾਂ, ਸਕੂਲ ਦੀ ਗੱਲ ਕਰਦੇ ਨਾ, ਹੌਸਪੀਟਲਸ ਹੋ ਗਈਆਂ, ਫਾਈਨੈਂਸ਼ੀਅਲ ਇੰਸਟੀਟਿਊਟਸ ਹੋ ਗਏ, ਚਾਹੇ ਕੋਈ ਸੌਫਟਵੇਅਰ ਬਣਾਉਣਾ ਵਾ, ਉਹ ਕੀ ਉਹਨੇ ਜਿਹੜੀ ਵੀ ਚੀਜ਼ ਸੀਗੀ ਪਹਿਲਾਂ ਅਰਾਊਂਡ ਟਾਈਮ ਲੱਗਦਾ ਸੀ, ਉਹਨੂੰ ਟਾਈਮ ਨਹੀਂ ਲੱਗਦਾ ਗਾ। ਅਸੈਸ ਟੂ ਕੰਪਿਊਟਰ ਕੈਨ ਰਿਡਿਊਸ ਪੋਵਰਟੀ, ਕੰਪਿਊਟਰ ਕੀ ਆ ਪੋਵਰਟੀ ਰਿਡਿਊਸ ਕਰਨ ਦੇ ਵਿੱਚ ਵੀ ਹੈਲਪ ਕਰਦਾ ਵਾ, ਠੀਕ ਹੈ ਜੀ। ਪੋਵਰਟੀ ਮਤਲਬ ਕਿ ਜੇ ਮੰਨ ਲਓ ਕਿ ਐਜੂਕੇਸ਼ਨ ਮਿਲ ਰਹੀ ਹੈ ਕੰਪਿਊਟਰ 'ਤੇ, ਹੁਣ ਜਿਹੜੇ ਬੱਚੇ ਗਰੀਬ ਹੈ ਅਤੇ ਪੜ੍ਹਨਾ ਚਾਹ ਰਹੇ ਨਾ, ਜਿਵੇਂ IAS ਦਾ ਇਗਜ਼ਾਮ ਦੇਣਾ, IPS ਦਾ ਦੇਣਾ, ਜਾਂ ਹੋਰ ਵੀ ਕੋਈ ਕੰਪੀਟੀਸ਼ਨ ਇਗਜ਼ਾਮ ਦੇਣਾ, ਉਹ ਈਜ਼ੀਲੀ ਕੰਪਿਊਟਰ ਤੋਂ ਪੜ੍ਹ ਸਕਦੇ ਆ। ਫਿਰ ਆਉਂਦੇ ਕਰੈਕਟਰਿਸਟਿਕਸ ਆਫ ਕੰਪਿਊਟਰ, ਕਰੈਕਟਰਿਸਟਿਕ ਕੀ ਹੈ ਸਪੀਡ, ਕਿ ਕੰਪਿਊਟਰ ਇੱਕ ਡਿਵਾਈਸ ਹੈ ਜਿਹਦੀ ਸਪੀਡ ਬਹੁਤ ਜ਼ਿਆਦਾ ਵਾ,
ਇਹ ਜਿਹੜੀ ਕੈਲਕੂਲੇਸ਼ਨਸ ਹੈ ਇਹ ਵਿਦਨ ਸੈਕਿੰਡਸ ਕਰ ਦਿੰਦਾ। ਫਿਰ ਐਕੂਰੇਸੀ, ਐਕੂਰੇਸੀ ਕੀ ਇਹਦੀ 100% ਐਕੂਰੇਟ ਹੈ। ਜੇ ਆਪਾਂ 1+1 ਕਿਹਾ ਇਹਨੇ 2 ਕਹਿਣਾ ਵਾ। ਗਲਤੀ ਆਪਣੇ ਕੋਲ ਹੋ ਸਕਦੀ ਹੈ, ਇਹਦੇ ਕੋਲ ਨਹੀਂ ਹੋ ਸਕਦੀ। ਜੇ 1 ਦੀ ਜਗ੍ਹਾ ਤੇ ਆਪਾਂ ਗਲਤੀ ਨਾਲ 11 ਲਿਖਤਾ, ਇਹਨੇ ਆਨਸਰ 12 ਕੱਢ ਦੇਣਾ। ਮਤਲਬ ਕਿ ਇਹ ਆਪਣੀ ਜਗ੍ਹਾ ਤੇ ਹਮੇਸ਼ਾ ਐਕੂਰੇਟ ਹੁੰਦਾ। ਡਿਲੀਜੈਂਸ, ਡਿਲੀਜੈਂਸ ਮਤਲਬ ਕਿ ਇਹ ਥੱਕਦਾ ਨਹੀਂਗਾ। ਇਹ ਨਹੀਂ ਕਹਿ ਕਿ ਇਹਦੀ ਕੰਸਨਟ੍ਰੇਸ਼ਨ ਭੰਗ ਹੋ ਜਾਊਗੀ ਜਾਂ ਥੱਕ ਜਾਊਗਾ। ਮਤਲਬ ਇਹ ਫ੍ਰੀ ਹੈ ਹਰ ਚੀਜ਼ ਤੋਂ। ਜਿੰਨੀ ਦੇਰ ਆਪਾਂ ਇਹਨੂੰ ਜਿੰਨੀ ਦੇਰ ਮਰਜ਼ੀ ਬੈਠ ਕੇ ਕੰਮ ਕਰ ਸਕਦੇ ਹਾਂ। ਰਿਲਾਇਬਿਲਿਟੀ ਇੱਥੇ ਆਪਾਂ ਰਿਲਾਇਬਲ ਹੈ, ਠੀਕ ਹੈ ਜੀ। ਫਿਰ ਮੈਮਰੀ ਆ ਜਾਂਦੀ ਹੈ, ਆਪਾਂ ਕਾਫੀ ਡਾਟਾ ਸਟੋਰ ਕਰਕੇ ਰੱਖ ਸਕਦੇ ਹਾਂ। ਫਿਰ ਆਟੋਮੇਸ਼ਨ ਹੈ ਕਿ ਆਟੋਮੈਟਿਕ ਹੈ। ਆਪਾਂ ਨੂੰ ਇੱਕ ਵਾਰੀ ਜੇ ਐਕਸਲ ਦੀ ਉੱਤੇ ਸ਼ੀਟ ਬਣਾਤੀ ਨਾ ਅਟੈਂਡੈਂਸ ਦੀ, ਅਟੈਂਡੈਂਸ ਦੀ ਸ਼ੀਟ ਬਣਾਤੀ ਹੈ, ਫਾਰਮੂਲਾ ਵਗੈਰਾ ਲਗਾਤਾ ਵਾ, ਤੇ ਆਪਾਂ ਨੂੰ ਹਰ ਰੋਜ਼ ਕਰਨ ਦੀ ਲੋੜ ਨਹੀਂ। ਬਸ ਸਿਰਫ ਅਟੈਂਡੈਂਸ ਲਗਾਣੀ, ਉਹਨੇ ਆਪਣੇ ਆਪ ਹੀ ਕੈਲਕੂਲੇਟ ਕਰਦੇ ਰਹਿਣਾ ਕਿ ਕਿੰਨੀ ਦੇਰ ਬੰਦਾ ਆਇਆ ਕਿੰਨੀ ਦੇਰ ਨਹੀਂ ਆਇਆ। ਰਿਮੈਂਬਰੈਂਸ ਪਾਵਰ, ਰਿਮੈਂਬਰੈਂਸ ਪਾਵਰ ਕੀ ਹੈ ਕਿ ਇਹਦੀ ਜਿਹੜੀ ਰਿਮੈਂਬਰੈਂਸ ਪਾਵਰ ਉਹ ਕੀ ਆ, ਬਹੁਤ ਜ਼ਿਆਦਾ ਵਾ। ਕਿ 2 ਸਾਲ ਬਾਅਦ ਵੀ, 2 ਸਾਲ ਬਾਅਦ ਵੀ ਆਪਾਂ ਕੋਈ ਡਾਟਾ ਦੇਖਣਾ ਵਾ ਤੇ ਆਪਾਂ ਨੂੰ ਉਹ ਸ਼ੋਅ ਕਰ ਦੇਗਾ। ਇਹ ਆ ਜਾਂਦਾ ਐਡਵਾਂਟੇਜ ਆਫ ਕੰਪਿਊਟਰ। ਐਡਵਾਂਟੇਜ ਕੀ ਹੈ, ਮਲਟੀਟਾਸਕਿੰਗ ਹੈ। ਇੱਕ ਟਾਈਮ ਤੇ ਕਿੰਨੇ ਕੰਮ ਕਰ ਸਕਦਾ। ਫਿਰ ਸਪੀਡ ਦੀ ਗੱਲ ਕਰਦੇ ਕਿ ਜਿਹੜੀ ਸਪੀਡ ਆ ਉਹ ਪਹਿਲਾਂ ਵੀ ਗੱਲ ਕੀਤੀ ਸੀ ਬਹੁਤ ਜ਼ਿਆਦਾ ਵਾ। ਕੋਸਟ ਐਂਡ ਸਟੋਰ ਹਿਊਜ ਅਕਾਊਂਟ ਆਫ ਨੌਲੇਜ। ਕਿ ਇਹਦੇ ਅੰਦਰ ਕੀ ਆਪਾਂ ਜਿੰਨੀ ਵੀ ਆਪਾਂ ਨੌਲੇਜ, ਜਿੰਨਾ ਵੀ ਕੋਈ ਡਾਟਾ ਰੱਖਣਾ ਚਾਹੁੰਦੇ ਤਾਂ ਆਰਾਮ ਨਾਲ ਰੱਖ ਸਕਦੇ ਹਾਂ। ਐਕੂਰੇਟ ਹੈ, ਹਮੇਸ਼ਾ ਹੀ ਐਕੂਰੇਟ ਰਹਿੰਦਾ ਵਾ। ਫਿਰ ਡਾਟਾ ਸਿਕਿਉਰਿਟੀ ਦੀ ਗੱਲ ਕਰਦੇ ਹਾਂ ਕਿ ਡਾਟਾ ਜਿਹੜਾ ਇਹਦੇ ਅੰਦਰ ਰੱਖਿਆ ਉਹ ਹਮੇਸ਼ਾ ਸਿਕਿਉਰ ਹੈ। ਟਾਸਕ ਕੰਪਲੀਟਰ ਕਿ ਕੋਈ ਵੀ ਕੰਮ ਇਹਨੂੰ ਦੇਤਾ, ਇਹਨੇ ਇਹ ਨਹੀਂ ਕਹਿਣਾ ਕਿ ਅੱਜ ਮੈਂ ਥੱਕਿਆ ਮੈਂ ਤਾਂ ਨਹੀਂ ਕਰਨਾ ਹੈ ਨਾ। ਇਹਨੇ ਆਪਣਾ ਕੰਮ ਲਗਾਤਾਰ ਕਰਦੇ ਰਹਿਣਾ ਵਾ। ਫਿਰ ਆ ਜਾਂਦਾ ਕਮਿਊਨੀਕੇਸ਼ਨ, ਕਿ ਕਮਿਊਨੀਕੇਸ਼ਨ ਵਾਸਤੇ ਇਹਨੂੰ ਯੂਜ਼ ਕੀਤਾ ਜਾਂਦਾ। ਜੇ ਆਪਾਂ ਇੱਥੇ ਬੈਠੇ ਹਾਂ ਫੋਰਨ ਗੱਲ ਕਰਨੀ ਹੈ ਤੇ ਆਪਾਂ 1 ਸੈਕਿੰਡ ਦੇ ਅੰਦਰ ਗੱਲ ਕਰ ਸਕਦੇ ਹਾਂ। ਰਿਡਿਊਸ ਵਰਕਲੋਡ, ਕਿ ਜਿਹੜਾ ਵਰਕਲੋਡ ਆ ਉਹ ਗਿਆ ਰਿਡਿਊਸ ਕਰਤਾ ਨਾ ਇਹਨੇ। ਫਿਰ ਰਿਲਾਇਬਿਲਿਟੀ ਉਹ ਤਾਂ ਪਹਿਲਾਂ ਹੀ ਪੜ੍ਹੇਗੀ, ਰਿਲਾਇਬਲ ਆਪਾਂ ਇੱਥੇ ਵਿਸ਼ਵਾਸ ਕਰ ਸਕਦੇ ਹਾਂ। ਫਿਰ ਡਿਸਐਡਵਾਂਟੇਜ ਆ ਜਾਂਦੀਆਂ ਵਾ। ਡਿਸਐਡਵਾਂਟੇਜ ਕੀ ਹੈ ਕਿ ਨੋ ਆਈ ਕਿਊ, ਇਹਦਾ ਕੋਈ ਆਪਦਾ ਆਈ ਕਿਊ ਨਹੀਂ ਹੈਗਾ ਗਾ। ਇਹਨੂੰ ਨਹੀਂ ਪਤਾ ਕਿ ਮੈਂ ਕਦੋਂ ਚੱਲਣਾ ਕਦੋਂ ਬੰਦ ਹੋਣਾ। ਜੇ ਆਪਾਂ ਇਹਨੂੰ ਕੋਈ ਕਮਾਂਡ ਦੇਵਾਂਗੇ ਤਾਂ ਇਹਨੇ ਕੰਮ ਕਰਨਾ, ਨਹੀਂ ਤਾਂ ਨਹੀਂ ਕਰਨਾ। ਨੋ ਫੀਲਿੰਗਸ, ਇਹਦੀ ਕੋਈ ਫੀਲਿੰਗਸ ਨਹੀਂ ਆ ਕਿਉਂਕਿ ਮਸ਼ੀਨ ਹੈ। ਲੈਕ ਆਫ ਡਿਸੀਜਨ ਮੇਕਿੰਗ, ਇਹ ਆਪਣੇ ਆਪ ਡਿਸੀਜਨ ਨਹੀਂ ਲੈਂਦਾ ਕਿ ਆਪਾਂ 8 ਵਜੇ ਕੰਪਿਊਟਰ ਤੋਂ ਉੱਠ ਗਏ ਨਾ ਤੇ ਆਪਾਂ 2 ਘੰਟੇ ਆਏ ਨੇਗੇ 10 ਵੱਜ ਗਏ। ਇਹਨੂੰ ਇਹ ਨਹੀਂ ਹੈ ਕਿ ਮੈਂ ਡਿਸੀਜਨ ਨਹੀਂ ਲੈ ਸਕਦਾ ਕਿ 10 ਵੱਜ ਕੇ ਤੇ ਮੈਂ ਕੰਪਿਊਟਰ ਬੰਦ ਕਰਦਾ। ਇਹਨੇ ਉੱਥੇ ਦੀ ਉੱਥੇ ਹੀ ਚੱਲਦੇ ਰਹਿਣਾ। ਸੋ ਲੈਕ ਆਫ ਡਿਸੀਜਨ ਮੇਕਿੰਗ, ਲੈਕ ਆਫ ਕਾਮਨ ਸੈਂਸ, ਕਿ ਇਹਦੀ ਕੋਈ ਆਪਣੀ ਸੈਂਸ ਹੀ ਯਾਨੀ ਕਿ ਹਿਊਮਨ ਡਿਪੈਂਡੈਂਸੀ ਹੈ ਨਾ, ਕਿ ਪੂਰੇ ਤਰ੍ਹਾਂ ਤੇ ਹਿਊਮਨ ਤੇ ਡਿਪੈਂਡ ਹੈ। ਸੋ ਥੈਂਕ ਯੂ ਵੈਰੀ ਮਚ।